अस्सलाम वालेकुम नाज़रीन, मंडी शाहपुर काजरा पे हम मौजूद हैं। तो अगर आप जानवर ख़रीदना चाह रहे हैं तो ज़रा होशियारी से, मोहतात तरीके से, क्योंकि मैं अपने वीडियो के शुरू में ये इंफॉर्मेशन ज़रूर देता हूँ कि ये मंडी है, ये कोई खेलने की जगह नहीं है। अगर आप जानवर लेना चाहें तो होशियारी से, चलाकी से अपनी जेबों की हिफाजत करते हुए फिर आप जानवर चेक करें, क्योंकि ऐसा भी होता है कि यहाँ पर जानवर ख़रीदने वाला बकरी ले जाते हुए बकरा भी ले जाता है। तो मोहतात तरीके से हमारे साथ मेरे भाई हैं, वो व्यापारी हैं। पहले ये मुझे कह रहा था आइए जी दो बकरे हैं, आए आए आए। जब उसने लोगों देखा तो वो कहता ये तो जी मीडिया वाले हैं, वो कहना जी ये भी दोवे भरा ने। मैं कहा असी भी दोवे भरा, कोई टेंशन ना लै। तो हूँ जरा दस कितों लैके आए दो बकरे? पत्तों की उतों का पत्तों की लैके आए, इधरों किधरों लैके आए? ठीक है, तो इधर चेक करा हाँ, फिर कर लो चेक, इधर चेक करा। ए, एक तो कारण मेन भरा इधर आओ, चल हूँ चेक करा इन्हें, दंद दुंद चेक करा। केड़ी नस्ल है? देसी ने। देसी नस्ल है जी। ते वजन किन्ना के गा? वजन तकरीबन आवे भाई उरे लैण वास्ते आ रहे हैं। लो जी लो भाजी, 16 साढ़े 16 किलो है। ए इहदे लास्ट फाइनल किन्ने पैसे दे? इहदा लास्ट फाइनल हैगा 14 साढ़े 14 14 14 हज़ार दा। ठीक है, जायज़ कर देगा जी। ते वेख जाने दे दस्ती अल्लाह इहदे किन्ने पैसे आउंदा? 15,000 रुपए। इहदा 15,000। ते ए किन्नी उम्र दा? ਤੁਹਾਡੇ ਸਾਹਮਣੇ ਤਕਰੀਬਨ ਆਇਆ ਕੋ 7-8 ਮਹੀਨੇ। ਇਹ ਦੋਵੇਂ ਨੇ ਜੀ? ਦੋਵੇਂ ਭਾਈ ਨੇ। ਠੀਕ ਹੈ। ਤੇ ਇਹਦੇ ਫਾਈਨਲ ਕਿੰਨੇ ਪੈਸੇ ਹੋ ਜਾਣਗੇ? ਫਾਈਨਲ 28,000 ਰੁਪਏ। 28,000 ਇੱਕ 12,000 ਦਾ ਹੋ ਜਾਏਗਾ? ਨਹੀਂ, ਹਾਂ ਨੁਕਸਾਨ ਹੈ। ਨੁਕਸਾਨ ਹੈ ਜੀ। ਠੀਕ, ਇਧਰ ਤਾਰ ਮੇਰੀ ਸ਼ੁਰੂਆਤ ਨੂੰ ਨੁਕਸਾਨ ਹੈ। ਹਾਂਜੀ, ਲਾਸਟ ਫਾਈਨਲ ਦੱਸ ਦੇ ਨੰਬਰ ਦੱਸ ਫਿਰ। 0301 ਹਾਂ 4551-299 299 ਇੱਥੇ ਕੋਲੋਂ ਜਾਈ ਨਾ। ਅਸਲਾਮ ਵਾਲੇਕੁਮ ਭਾਈ। अस्सलाम वालेकुम, क्या हाल है जी? क्या नाम क्या आपका? सिकंदर। अच्छा सिकंदर भाई, आप यहाँ पर जानवर खरीदने के लिए आए हैं, तो क्या आप इधर करके क्या आपको नतायज रिजल्ट क्या है? रेट मुनासिब है या के पहले की ये भी पहले की नस्बत अब रेट बढ़े हैं? रेट बढ़ गए जी। और कौन सा जानवर आप खरीदने के लिए? तो बच्चा छोटा देखने हैं बकरी। ये इनके पास इधर ले आए यार, वो बकरे हैं, हमने बकरी लेनी है। छोटी बकरी लेनी है? छोटी बकरी। पट लेनी है जी? ऐसी लेनी है। ओ इधर आ यार, हेलो इधर आ, गल सुन, बिन फला दे ओ इधर आ। तू हसया जना, असि तेरे को खो लेनी है। ओ खरीदो नु फिर देन, तू बेचो नु फिरना, तो तू आगा फिरना, असि तेरे मगर मगर फिरना। हद हो गए बे तेरे, इधर आ जरा, मैंने बेचा आन दे, दे हुन नु बकरी। मैं क्या 5000 दी? 5000 दी? या मेरी गल सुनो भाई, तू सारे व्यापारी दे, आ 5 दी हैगी है। ₹3,000 ਰੁਪਿਆ ਦੇਵਾਂ? ਮੈਂ ਨਹੀਂ ਦੇਣਾ ਉਹਨਾਂ ਨੇ, ਮੈਂ ਉਹਨੂੰ ਕੋਈ ਪੁੱਛਿਆ ਤਾਂ ਨਹੀਂ ਹੈ। ਨਹੀਂ ਨਹੀਂ ਪੁੱਛਿਆ ਨਹੀਂ, ਤੁਸੀਂ ਤੁਹਾਡੇ ਤੇ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ, ਇਹਨੂੰ ਅਸੀਂ ਭਜਾਈ ਜੂ ਫਿਰੇਗਾ, ਤੇਰਾ ਦਿਮਾਗ ਖਰਾਬ ਇਹੋ ਜੇ ਸਾਨੂੰ ਲੈ ਦੇ 3200 ਦੀ, ਇਹੋ ਜੇ ਕੀ ਅਸੀਂ ਉਹਨਾਂ ਦੀਆਂ ਮੰਗਣਾ ਕਰ ਦਿੰਦੇ ਸਾਨੂੰ ਇਹੋ ਜੇ ਵਜ਼ਨ ਦਾ, ਇਹੋ ਜੇ ਸਾਨੂੰ ਲੈ ਦੇ। ਓ ਯਾਰ ਵਜ਼ਨ ਦਾ ਕੀ ਦਾ, ਕਹਿੰਦਾ ਤਾਂ ਮੇਰੀ ਗੱਲ ਸੁਣ, ਮੈਂ ਭਜਿਆ ਫਿਰੇਗਾ, ਤਿੰਨ ਦਿਨ ਇਹਨਾਂ ਨਹੀਂ ਲੱਗਣਾ। ਭਜਿਆ ਨਹੀਂ, ਨਾ ਵੀ ਕੇ ਕੀ ਵਾੜੇ ਤੇ ਛੱਡ ਦਿਆਂਗੇ ਜਾ ਕੇ। ਵਾੜੇ ਤੇ ਨਾ ਤੂੰ ਛੱਡ, ਤੂੰ ਪੈਸੇ ਲੈ ਲੈ, ਦਿਓ ਪੈਸੇ ਮਾਰ ਜੀ ਦੇ। ਓ ਨਹੀਂ ਨਹੀਂ, ਓਏ ਹਟ ਜਾ, ਕਰ ਨਾ ਕਰ, ਦਿਓ ਪੈਸੇ, ਦਿਓ ਪੈਸੇ, ਓ ਸ਼ਰਮ ਕਰ, ਓ ਛੱਡ ਦਿਓ ਤੁਸੀਂ, ਅਸੀਂ ਕੋ ਦਿਓ ਨਾ, ਓ ਦੇ ਦੁਆਵਾਂ ਦੇਣਗੇ, ਕਸਾਈ ਨੂੰ ਦੇਗਾ, ਛੁਰੀ ਜੋ ਦੇ ਦੇਗਾ, ਕਰ ਨਾ ਨਹੀਂ ਕਰੀ ਸੋ ਦੇ ਦਿਓ, ਤੇਰਾ ਦਿਮਾਗ ਖਰਾਬ ਹੈ। ਕਿਨੇ ਦੀ? ਓ ਤੂੰ ਛੱਡ ਦੂੰ, ਲੈ ਆ ਯਾਰ, ਬਕਾਇਆ ਦੇ ਸੂ, ਆ ਫੜ। ਕਿਨੇ? ਓਏ ਅੱਖਾਂ ਮੰਨੀ ਦੰਦਾ, ਓਏ ਅੱਖਾਂ ਮੰਨੀ ਦਾ ਫੜ, ਓਏ ਆ ਲੈ ਇੱਧਰ। तू अज ले लैन दी जुत्ती टोड़ी है टोट टोड़ के, और रात दे दे 3200 रुपया ले ला। ए फिर तू लभना ही ते असी नहीं लभना, ओ चले नहीं, आवाज मार ले, चलो नहीं तो ना से पड़ पांडे च। नाजरीन ये तो सौदा हो नहीं सका, तो आइए, बड़ी कोशिश की है आपके आपके इधर आ यार, किधर पजा फिरना है? कितने पैसे दे? कदा भी 3000 रुपया। ओए होए, तू पहचान ले मेनू? हां मैं भी तन्नू पहचान ले। कितने पैसे?
जवाब दे दिता मुनासिब मेरी गल सुन बंदे खरीदा भी आ गए तेरा फायदा हो जाएगा जे बेचनी है तेना जायज मुनासिब दे दे नहीं तो गाहक लाभदा फिरना मेरी गल सुन कि चक्कर ही आई गया पहला ही पहला ना एना मतलब होर भी कटेगा ये तू 8-9 जो कट के लित्र तोड़ने नहीं ए बेहतर फिर तू शाम पता शाम उत बैठा होगा उत्त थक के उन्हें ही दे अल्लाह जिस को ब्याह होंगे ना तो उस कट दे कापी तो करके दे जाते सवेरे सुते उठते रहे ना तो बाल कहते अबू साले लगते ने तू दे जाना बाल भुखे मार रहा उस आप ही इन्हों का इन्हें इंज करते रहने कर दे चल दे यार बहुत नाराज हो चल इधर आ हुन जा ता ना कितने पहला ओ मुंडे लाए सी पैसे मेरे नाल दा कित्थे चले गया कित्थे भेजे उन्हों है चलो यार ला लो यार ईमान ना दसो साढ़े सताई खड़े होगा पसलियां ना चल बंदे को अच्छा तू ही सही आता फ्रिज नहीं है कि गोश्त फ्रिज चलो जी जान दे यार कि कसाईया भी टंगी गोश्त दे अगर तुसी थोड़ा जा मार्जन रख के भी जानवर बेचो ना तो दिहाड़ी भावे 10 बेच लो जो एक तो सुई उड़ा लेंदे जे ना वो एक ही जुतियां तुड़वा देंदियां ने चलो जी नाज़रीन और आपको दिखाते हैं और ना बेचारा अगे तंग है यार अगे डिगन फिर तू ओनू खिची फिर आइए नाज़रीन और आपको जानवर दिखाते हैं मैंने कोशिश तो बहुत की थी उनको यहाँ पर जी बच्चे भी सेल आउट हो रहे हैं और तो नाज़रीन यहाँ पर आपको दिखाते हैं जोड़ी लेनी है दो दमाद जन पीने ने 18,000 रुपया दो दा बच्चा लेने वास्ते नहीं
ਬੱਚਾ ਕੁਰਬਾਨੀ ਕਿਤੇ ਲੈਣ ਦੀ ਫਿਰ ਕੁਰਬਾਨੀ ਦੀ ਜ਼ਬਾ ਕਰ ਸਵਾ ਕੇ ਦੋ ਜੋੜੀ ਦਾ 18,000 ਰੁਪਏ ਮੇਰੇ ਕੋਲੋਂ ਮੰਗ ਰਿਹਾ ਹੈ ਤੁਸੀਂ ਬੱਚਾ ਲੈਣ ਵਾਸਤੇ ਆਏ ਜੀ ਜੀ ਆ ਇਥੋਂ ਪੁੱਛਿਆ ਜੇ ਪੁੱਛਿਆ ਸੀ ਕਿੰਨੇ ਪੈਸੇ 18,000 ਦੋ ਦਾ ਦੋ ਤਾਂ ਜਿਹੜਾ ਖੋਤੇ ਨੇ ਛੋਟੇ ਅੱਛਾ ਤੇ ਬੱਕਰੀ ਵੀ ਨਾਲ ਦੇ ਨਹੀਂ ਨਹੀਂ ਖਾਲੀ ਦੋ ਬੱਚੇ 18,000 ਦੇ 18 ਤੁਸੀਂ ਕਿੰਨੇ ਪੈਸੇ ਲਾਏ ਜੀ ਅਸੀਂ ਇਹ ਅੱਗੇ ਗੱਲ ਕੀਤੀ ਬਾਕੀ ਦੁੱਧ ਪੀਣ ਵਾਲੇ ਨੇ ਤਿੰਨ ਦਿਨ ਦਾ ਇਹ ਪਾਲ ਲਓਗੇ ਤੁਸੀਂ ਅਸੀਂ ਪਾਲ ਲੈਣੇ ਨੇ ਫਿਰ ਕਿਵੇਂ ਪਾਲ ਜਾਂਦੇ ਨੇ ਇਹ ਦੁੱਧ ਵਾਲੇ ਨੇ ਅਸੀਂ ਕਿਵੇਂ ਫਿਰ ਪਾਲੂ ਨਹੀਂ ਯਾਨੀ ਬੱਕਰੀ ਤਾਂ ਫਿਰ ਹੈ ਨਹੀਂ ਫੀਡਰ ਤੇ ਪਾਲੂਗਾ ਜਾਂ ਕੀ ਕਰੋ ਇਹ ਦੇ ਵਿਆ ਤੇ ਫਿਰ ਫੀਡਰ ਤੇ ਪਾਲੋ 18,000 ਜਦੋਂ ਮੰਗਦੇ ਮਰ ਜਾਵੇਂ ਤੇ ਫਿਰ ਤੇ ਸਾਡਾ 18 ਕੀ ਆ ਜਾ ਜਾ ਤੇ ਗੱਲਾਂ ਕਰਨ ਕਿ ਕੁਰਬਾਨੀ ਦੇ ਨਹੀਂ ਤੇ ਕੁਰਬਾਨੀ ਦੇਣੀ ਅਸੀਂ ਪਾਲਣ ਗਾਉਂ ਦਾ ਫਿਰ ਕੁਰਬਾਨੀ ਦੇ ਸੋ ਵੱਡਾ ਮਤਲਬ ਹੈਗਾ ਕਿ ਇਹ ਬੱਚੇ ਕਹਿੰਦੇ ਮਾਂ ਦੇ ਦੁੱਧ ਦੀ ਉਹਨਾਂ ਨੂੰ ਸੁੱਟਦੇ ਜੀ ਆ ਨਹੀਂ ਤੁਸੀਂ ਮੈਨੂੰ ਪਹਿਲੇ ਦੱਸੋ ਇਹ ਤਾਂ ਫਿਰ ਕੰਮ ਹੀ ਗਲਤ ਹੈਗਾ ਜੇ ਨਹੀਂ ਅਸੀਂ ਫਿਰ ਲਾਣਾ ਹੀ ਨਹੀਂ ਅਸੀਂ ਕੋਈ ਬੜਾ ਲਾਣਾ ਹੈ ਬੜਾ ਲੈਣਾ ਹੈ ਤੇ ਬਦਵਾਵਾਂ ਦਾ ਨਾਲ ਹਾਂਜੀ ਆ ਬੱਚਿਆਂ ਦੀਆਂ ਤੇ ਮਾਂ ਦੀਆਂ ਬੱਕਰੀ ਦੀਆਂ ਬਦਵਾਵਾਂ ਤਾਂ ਨਾਲ ਆਉਣੀ ਕਿ ਨਿਕਲੇ ਜੀ ਯਾਨੀ ਅਸੀਂ ਛੋਟੇ ਨਹੀਂ ਲੈਣੇ ਮਾਂ ਦੀ ਬਦਵਾ ਵੀ ਸਾਨੂੰ ਲੱਗ ਸੀ ਇਹਨਾਂ ਨੂੰ ਕਦੋਂ ਲੱਗ ਸੀ ਇਹ ਬਦਵਾ ਦੇਣੇ ਨਹੀਂ ਇਹ ਬਦਵਾ ਦੇ ਇਹਨਾਂ ਦੀ ਅੱਲਾ ਕੋਲ ਥਾਂ ਸੀ ਉਹ ਆਂਦੇ ਨੇ ਇਹ ਬਦਵਾ ਦਿੰਦਾ ਹੀ ਨਹੀਂ ਗੱਲ ਤਾਂ ਸੁਣੋ ਮੇਰੀ ਗੱਲ ਸੁਣ ਇਹ ਜਾਨਵਰ ਕਹਿੰਦੇ ਬਦਵਾ ਨਹੀਂ ਦਿੰਦੇ ਨਹੀਂ ਦਿੰਦੇ ਨਹੀਂ ਦਿੰਦੇ ਉਹ ਆਂਦੇ ਨੇ ਇਹਨਾਂ ਨੂੰ ਅਕਲ ਹੀ ਕੋਈ ਨਹੀਂ ਜਦੋਂ ਮਾਂ ਕੋਲੋਂ ਬੱਚਾ ਨਿਕਲ ਜਾਵੇ ਮਾਂ ਕਿੰਨੀ ਰੋਂਦੀ ਏ ਮੈਨੂੰ ਇਹ ਦੱਸ ਤੇਰੇ ਕੋਲੋਂ ਬੱਚਾ ਨਿਕਲ ਜਾਵੇ ਤੂੰ ਕਿੰਨੀ ਰੋਸੇ ਬਹੁਤ ਰੋਸਾ ਤੇ ਫਿਰ ਇਹਨਾਂ ਦੀ ਮਾਂ ਕੋਲੋਂ ਜੁਦਾ ਕਰਵਾਣੀ ਦੀ ਅੰਮੀ ਕੋਨਾ ਰੋਂਦੀ ਹੋ ਸੀ ਤੇ ਫਿਰ ਅੱਲਾ ਕੋਲੋਂ ਇਹਦੀ ਥਾਂ ਆਏ ਸੀ ਤੁਸੀਂ ਕਿਹਦੇ ਪੈਸੇ ਦੇਣਾ ਚਾਹੁੰਦੇ ਹੋ ਨਹੀਂ ਬਾਕੀ ਦੋ ਦਿਨ ਇਹ ਮੇਰੀ ਗੱਲ ਸੁਣੋ ਠੀਕ ਹੈ ਤੁਹਾਡੀ ਗੱਲ ਸਹੀ ਹੈ ਉਹ ਮਾਂ ਤੋਂ ਜੁਦਾ ਕਰ ਲੈਂਦੇ ਨੇ ਤੇ ਇਹ ਤੇ ਫਿਰ ਬਹੁਤ ਨਜਾਇਜ਼ ਕੰਮ ਕਰਦੇ ਪੈਣ ਤੇ ਮਾਂ ਕੋਲੋਂ ਜੁਦਾ ਕਰਦੇ ਪੈਣ ਦੇ ਪੈਸਾ ਪਲਾਉਂਦੇ ਪੈਣ ਕੀ ਕਰਦੇ ਪੈਣੇ ਇਹਨਾਂ ਨੂੰ ਕੀ ਚਾਹੀਦਾ ਹੈ ਕਿ ਨਾ ਵੇਚਣ ਹਾਂ ਵੇਚਣ ਸਾਈ ਬੱਕਰ ਬੱਕਰੀ ਦੇ ਨਾਲ ਵੇਚਣ ਇਧਰ ਆਓ ਫਿਰ ਕਿਹੜੇ ਤੁਹਾਨੂੰ ਦੋ ਪਸੰਦ ਨੇ ਬੱਚਾ ਇਧਰ ਆਓ ਮੇਰੇ ਨਾਲ ਆਓ ਕੋਈ ਗੱਲ ਨਹੀਂ ਕਿਹੜੇ ਤੁਹਾਨੂੰ ਬੱਚੇ ਪਸੰਦ ਨੇ ਆਓ ਅਸੀਂ ਤੁਹਾਨੂੰ ਲੈ ਕੇ ਦੇਣੇ ਬੱਚੇ ਕਿਹੜੇ ਦੋ ਬੱਚੇ ਆ ਦੋਵੇਂ ਹਾਂ ਇਹ ਆ ਆ ਚਿਟਕੂ ਤੇ ਮਿਟਕੂ ਅੱਛਾ ਇਹ ਕਿੰਨੇ ਪੈਸੇ ਭਾਜੀ ਕਿਹੜੇ ਜਗਰ ਤੁਸੀਂ ਜੇ ਅਸਲਾਮ ਅਲੈਕੁਮ ਇਹ ਕਿੰਨੇ ਵੀਰ ਇਹ ਦੋਵਾਂ ਦੇ ਕਿੰਨੇ ਪੈਸੇ ਮੰਗ ਰਹੇ ਇਹ ਮਾਂ ਨੂੰ ਮੈਂ ਕਿਹਾ ਜੋੜੀ 18,000 ਦੇ ਲੈ ਜਾ ਇਹਨੂੰ ਕੋਈ ਪਿਆਰ ਮੁਹੱਬਤ ਕਰਕੇ ਇਹ ਵੀ ਦੁਆਵਾਂ ਤੈਨੂੰ ਦੇਣਗੇ ਆ ਵੀ ਤੇ ਉਹਨਾਂ ਨੂੰ ਵੀ ਜਿਹੜਾ ਨਾ ਪਿਆਰ ਮਿਲ ਜਾਏਗਾ ਤੇ ਉਹ ਵੀ ਤੈਨੂੰ ਦੁਆਵਾਂ ਦੇਣਗੇ ਪਾਲਣ ਵਾਸਤੇ ਲਿਜਾਏ ਜਾਣਗੇ ਹੋਰ ਕੋਈ ਲੈ ਜਾਏਗਾ ਉਹਨਾਂ ਨੂੰ ਵੀ ਵੇਚਣੇ ਨੇ ਤੇ ਪਿਆਰ ਮੁਹੱਬਤ ਕਰਕੇ ਜਿੰਨਾ ਜਾਇਜ਼ ਹੋ ਸਕਦਾ ਇਹਨੇ ਸਿਰਫ ਕੁਰਬਾਨੀ ਦੇਣੀ ਹੈ ਔਰ ਇਹੀ ਜਾਨਵਰ 70-80,000 ਦਾ ਇੱਥੇ ਕੁਰਬਾਨੀ ਦੇ ਇੱਕ ਵਿਕਦਾ ਉਹ ਪਾਲਦੇ ਪਾਲਣ ਤੋਂ ਕਰੇ ਲੱਖ ਲੱਖ ਰੁਪਏ ਕੋਈ ਨਹੀਂ ਤੇ ਹੁਣ ਕੋ ਤੂੰ ਮੈਨੂੰ ਲੱਖ ਦੇਣ ਦੇ ਫੇਰੇ ਜੀ ਸਾ ਹੁਣ ਮੈਂ ਜਿਹੜਾ ਪਾਲਣੇ ਸੌਖੇ ਨਹੀਂ ਨਾ ਦੁੱਧ ਬਹੁਤ ਮਹਿੰਗਾ ਹੈ ਦੁੱਧ ਮਹਿੰਗਾ ਹੈ ਕੋ ਸਰਦੀਆਂ ਨੇ ਇਹਨਾਂ ਬਚਣਾ ਕਿ ਨਹੀਂ ਬਚਣਾ ਕੀ ਪਤਾ ਇਹ ਜੇ ਦੁੱਧ ਪੀਂਦੇ ਡਾਲੀ ਵੀ ਲੱਗੇ ਪੱਠੇ ਵੀ ਨਹੀਂ ਖਾਂਦੇ ਇਹ ਵੀ ਮਾਰੀ ਜਦੋਂ ਮਾਂ ਦਾ ਮਾਣ ਬੜਾ ਹੁੰਦਾ ਹੈ ਹਾਂ ਦੁੱਧ ਦਾ ਖਬਰ ਪੱਲਣ ਜਾਣਾ ਪੱਲਣ ਹੁਣ ਕਿੰਨੇ ਪਿਆਰ ਨਾਲ ਦਿਓ ਉਹਨਾਂ ਨੂੰ ਕਿੰਨੇ ਪੈਸੇ ਦੇ ਅਗਰ ਇਹਨਾਂ ਜੋੜਾ ਪਾਣਾ ਹੈ ਨਾ ਤਾਂ 15,000 ਲਾਸਟ ਸੀ ਇਸ ਤੋਂ ਘੱਟ ਨਹੀਂ 15,000 ਰੁਪਏ ਦਾ ਨਹੀਂ ਲੈਣਾ ਜੀ ਨਹੀਂ ਇਹ 15,000 ਦਾ ਹੈ ਹੋਰ ਕਿੰਨੇ ਤੁਸੀਂ ਕਿੰਨੇ ਆਂਦੇ ਜੇ ਲਾਸਟ ਮੇਰੀ ਗੱਲ ਤਾਂ ਸੁਣੋ 8,000 ਮੈਂ ਦੇਣੇ ਦੋ 4,000 ਰੁਪਏ 4,000 ਇਹ ਲਵਾਂ 4,000 ਮਹਿੰਗਾਈ ਬਹੁਤ ਹੋ ਗਈ 4,000 ਹੀ ਮੈਂ ਦਿੰਦਾ ਬੱਕਰੀ ਮੈਂ ਪੈਸੇ ਜਹਾਜ਼ ਲੈ ਮੈਂ ਲੈ ਦੇਣਾ 4,000 ਅੱਛਾ ਕੀ ਨਾਂ ਕੀ ਤੇਰਾ ਤਸਵਰ ਹੁਸੈਨ ਅੱਛਾ ਤਸਵਰ ਹੁਸੈਨ ਕਿੰਨੇ ਬੱਚੇ ਲੈ ਕੇ ਆਇਆ ਤੂੰ ਐਸ ਵਾਰ ਮੈਂ ਲੈ ਕੇ ਆਇਆ 17 ਬੱਚੇ ਗੱਲਾਂ ਜਿੰਨੀਆਂ ਮਰਜ਼ੀ ਹਾਂਜੀ ਮੈਂ ਜਦੋਂ ਵੀ ਮੰਡੀ ਦੇ ਵਿੱਚ ਆਉਣਾ ਨਾ ਇੱਕ ਚੀਜ਼ ਜ਼ਰੂਰ ਕਹਿੰਦਾ ਠੀਕ ਉਹ ਚੀਜ਼ ਕੀ ਕਹਿੰਦਾ ਹਾਂਜੀ ਕਿ ਜਾਨਵਰ ਵੇਚੋ ਤੁਸੀਂ ਹਾਂਜੀ ਮਗਰ ਵੱਡਾ ਹਾਂਜੀ ਛੋਟਾ ਛੋਟਾ ਇਹਨਾਂ ਨੂੰ ਦੁੱਧ ਦੀ ਜ਼ਰੂਰਤ ਹੈ ਐਦਰ ਦੇ ਮੇਰਾ ਕੱਪੜਾ ਵੀ ਚੂਸ ਰਹੀ ਹੈ ਇਹਨੂੰ ਉਂਗਲ ਕਰਦੇ ਨੇ ਉਹ ਵੀ ਚੂਸਣ ਲੱਗ ਪੈਣੀ ਹੈ ਠੀਕ ਹੈ ਕਈ ਤਾਂ ਵਿਚਾਰੇ ਪਤਾ ਨਹੀਂ ਕੀ ਅਗਰ ਅੱਲਾ ਦੀ ਬਣਾਈ ਹੋਈ ਚੀਜ਼ ਹੈ ਅਹਿਸਾਸਾਤ ਹਰ ਚੀਜ਼ਾਂ ਇਹਨਾਂ 'ਚ ਪੂਰੀਆਂ ਨੇ ਬਿਲਕੁਲ ਮਾਂ ਦਾ ਪਤਾ ਹੈ ਬੱਕਰੀ ਅਗਰ ਇਹਨੂੰ ਨਵੀਂ ਲਾ ਦੇਗਾ ਨਾ ਉਹਨੇ ਆਪਦੇ ਦੁੱਧ ਨੇੜੇ ਨਹੀਂ ਆਉਣ ਦੇਣਾ ਇਹਨੂੰ ਕਿਉਂ ਉਹਨੂੰ ਪਤਾ ਕਿ ਮੇਰਾ ਬੱਚਾ ਨਹੀਂ ਹੈ ਬਿਲਕੁਲ ਉਹਨੇ ਨਹੀਂ ਚੁਗਾਉਣਾ ਬਿਲਕੁਲ ਅਗਰ ਉਹਨੂੰ ਇਹਨੂੰ ਜੰਮਦੇ ਨੂੰ ਚੱਕ ਕੇ ਬੱਕਰੀ ਅੱਗੇ ਕਿਉਂ ਅੱਗੇ ਕਰਦੇ ਨੇ ਤਾਂ ਕਿ ਉਹ ਆਪਦੇ ਬੱਚੇ ਦੀ ਪਹਿਚਾਣ ਕਰੇ ਕਿ ਇਹ ਮੈਂ ਜੰਮਿਆ ਬਿਲਕੁਲ ਅਗਰ ਤੂੰ ਉਹਦਾ ਬੱਚਾ ਜੰਮਦੇ ਲਕੋ ਦੇਵੇਂ ਨਾ ਤਾਂ ਦੂਜੇ ਦਿਨ ਬਾਅਦ ਉਹਨੂੰ ਦੇਵੇਂ ਉਹਨੇ ਕਹਿਣਾ ਮੇਰਾ ਹੈ ਹੀ ਨਹੀਂ ਬਿਲਕੁਲ
जो इन्हों को उन्होंने शऊर है ना, हाँ जी, तो फिर ये मान लो कि इन्होंने भी रिश्तों का पता है। बिल्कुल कोशिश ये करया करो कि अल्लाह पाक तुहाडे रिजक दे विच कारोबार च बरकत देवे। मगर छोटे छोटे बच्चे आ देख ना इधर दे, ओ है ना एक और है ना, ये छोटे छोटे बच्चे कोशिश करो कि पट्ठे खांदे इधर वे, ये थोड़ा जिहा कद इहदे जिड्डा हो जावे ना, इहदे जिड्डा हो जावे ते इहनू वेचण दे विच कोई हर्ज नहीं। गल तू वेच, एक बकरी जिहड़ी है वह तीन बच्चे देंदी है, वह तीन बच्चे एक बकरी दे दो उत्ते गुजारा नहीं करदे, उहनू तो फीडर लाणा पैणा है यार। वो तो मनसूबा बंदी वाली कार हो गई, छह बच्चे हो गए हुण तुसी जम्मो ही ना, मैंने नहीं एक हुण छह बच्चे हो गए हुण तुसी ना जम्मो, तुहाडे कोल मेरी गल तो सुन, मेरे छह बच्चे ने, तू कहवें हुण तेरे कोल छह पलदे ही नहीं, दो चक के किसी होर नूं दे दे। ਬਈ ਇੱਕ ਬੱਕਰੀ ਥੱਲੇ ਕਿਲੋ ਦੁੱਧ ਆਉਂਦੀ ਹੈ, ਤਿੰਨ ਬੱਚੇ ਦਿੰਦੇ। ਯਾਰ ਮੇਰੀ ਗੱਲ ਸੁਣ, ਬੱਚੇ ਕਿਵੇਂ ਗੁਜ਼ਾਰਾ ਕਰਦੇ? ਇਹ ਇਨਸਾਨ ਆਪਣੇ ਆਪਣੇ ਦਲਾਇਲ ਬਣਾਉਂਦਾ ਹੈ ਆਪਣੇ ਕੰਮ ਨੂੰ ਜਾਇਜ਼ ਕਰਨ ਵਾਸਤੇ। ਮੈਂ ਸਿਰਫ ਤੈਨੂੰ ਇਹ ਕਿਹਾ ਕਿ ਅਗਰ ਤੂੰ ਕਿਧਰੋਂ ਲੈਣਾ ਹੈ ਨਾ, ਇਹਨਾਂ ਦੀਆਂ ਜੇ ਸਾਰਿਆਂ ਦੀਆਂ ਮਾਵਾਂ ਨਹੀਂ ਹੈਗੀਆਂ ਤੇ ਚਾਰਾਂ ਪੰਜਾਂ ਦੀਆਂ ਤਾਂ ਹੈਗੀਆਂ ਨੇ। ਇਹਨਾਂ ਸਾਰਿਆਂ ਦੀਆਂ ਮਾਵਾਂ ਹੈਗੀਆਂ ਨੇ ਨਾ, ਅਗਰ ਸਾਰਿਆਂ ਦੀਆਂ ਮਾਵਾਂ ਹੋਣਗੀਆਂ ਤੇ ਤੂੰ ਮੈਨੂੰ ਪਹਿਲਾਂ ਦੱਸ, ਗਿਆ ਉਹ ਫਰਿਆਦ ਅੱਲਾ ਬੰਦੇ ਨਹੀਂ ਕਰਦੀ ਹੋਵੇਗੀ? ਮੈਨੂੰ ਤਾਂ ਸਿਰਫ ਤੂੰ ਇਹ ਗੱਲ ਜਵਾਬ ਇਹ ਹੈ ਨਾ ਕਿ ਜਿਹੜੀਆਂ ਇਹਨਾਂ ਦੀਆਂ ਮਾਦੀਆਂ ਸੀ ਉਹ ਮਾਵਾਂ ਦੇ ਨਾਲ ਅੰਦ ਨਾ ਰੁਣ, ਇੰਨੇ ਅਸੀਂ ਕਿੱਥੇ ਭਾਲੀ? ਉਹ ਯਾਰ ਤੂੰ ਫਿਰ ਉਸੇ ਗੱਲ 'ਚ ਵੜ ਗਿਆ, ਮੈਂ ਤੈਨੂੰ ਇਹ ਕਹੀ ਜਾਂਦਾ ਕਿ ਕਿਆ ਉਹ ਬਦਦੁਆ ਕਰਦੀ ਹੋਵੇਗੀ, ਯਾਨੀ ਤੇਰੀ ਦਲਾਇਲ ਆਪਦੀ ਜਗ੍ਹਾ 'ਤੇ, ਕਿਆ ਉਹ ਆਵਾਜ਼ ਬੁਲੰਦ ਅੱਲਾ ਦੇ ਹਜ਼ੂਰ ਕਰਦੀ ਹੈ ਜਾਂ ਨਹੀਂ ਕਰਦੀ, ਜਾਂ ਇਹਨਾਂ ਦਾ ਖਲੋਣਾ ਅੱਲਾ ਦੇ ਹਜ਼ੂਰ ਅਰਜ਼ ਪਰਵਾਜ਼ ਹੈ ਜਾਂ ਨਹੀਂ ਹੈ? ਮੁੜ ਬਾਈ ਜਿਹੜੇ ਅਈਅੜ ਵਾਲੇ ਹੈਗੇ ਨੇ, ਹਾਂ ਉਹਨਾਂ ਨਾਲੇ ਗੱਲ ਕਰੋ ਜਿਹੜੇ ਵੇਚਦੇ। ਅੱਲਾ ਨੇ ਦੋਜ਼ਖ ਐਵੇਂ ਨਹੀਂ ਭਰਨੀ, ਉਹ ਆਪਣੇ ਨਾਲ ਹੀ ਭਰਨੀ। ਮੇਰੀ ਗੱਲ ਤਾਂ ਸੁਣ, ਅਈਅੜ ਹੈਗੇ ਨੇ ਨਾ, ਆਹ ਦੁਨੀਆ ਕਿੱਡੀ ਹੈ, ਉਹ ਅੱਲਾ ਨੇ ਐਡੀ ਬਣਾਈ ਹੈ ਦੋਜ਼ਖ, ਉਹ ਆਪਣੇ ਨਾਲ ਹੀ ਭਰੀਜਣੀ ਹੈ, ਉਹ ਪੱਥਰ ਤੇ ਬੰਦੇ ਉਹਦਾ ਉਹ ਨੇ ਰਾਸ਼ਨ ਦੋਜ਼ਖ ਦਾ, ਠੀਕ ਹੈ? ਕਰੋ ਕਰੋ ਤੁਸੀਂ ਵੇਚੋ, ਮਗਰ ਕੋਸ਼ਿਸ਼ ਮੇਰਾ ਵੀ ਇਹ ਕਰੋ ਕਿ ਤੁਸੀਂ ਜਾਨਵਰ ਇਹਨਾਂ ਦਾ ਸੌਦਾ ਸ਼ੁਰੂ ਕਰੋ, ਤਾਂ ਕਿ ਅੱਲਾ ਪਾਕ ਦੀ ਮੁਹੱਬਤ 'ਚ ਰਹਿਮਤ ਚਾਹਵੋ, ਠੀਕ ਹੈ ਭਾਈ? ਔਰ ਇਸ ਗੱਲ ਨੂੰ ਆਹ ਵੇਖ ਮੇਰੀ ਗੱਲ ਸੁਣ, ਬੱਕਰੇ ਵੇਚੇ ਨਾ ਲੈਣਾ, ਉਹਨਾਂ ਨੂੰ ਅਸੀਂ ਨਹੀਂ ਲੈਣੇ, ਜੋ ਉਹ ਕਹਿਣਗੇ ਉਹ ਲੈਂਦਾ ਹੀ ਕੋਈ ਨਹੀਂ, ਤੇ ਫਿਰ ਉਹ ਵੇਚਣਗੇ ਆਪਦੀ ਅੰਮੀ ਨੂੰ, ਕਿਹਨੂੰ ਵੇਚਣਗੇ? ਅਗਰ ਮੈਂ ਕੋਈ ਗੱਲ ਗਲਤ ਕੀਤੀ ਹੈ ਤਾਂ ਤੁਸੀਂ ਮੈਨੂੰ ਦੱਸੋ ਕਿ ਅਗਰ ਛੋਟਾ ਜਾਨਵਰ ਹੈ ਇਹਨਾਂ ਨਾਲ ਪਿਆਰ ਕਰਨਾ ਚਾਹੀਦਾ ਹੈ, ਔਰ ਬੱਕਰੀ ਅਗਰ ਤੁਸੀਂ ਬੱਚਾ ਵੇਚਣਾ ਸੇਲ ਆਊਟ ਕਰਨਾ ਤੇ ਬੱਕਰੀ ਦੇ ਨਾਲ ਕਰੋ, ਅਗਰ ਬੱਚਾ ਤੁਸੀਂ ਅਗਰ ਲੈਣਾ ਤੇ ਬੱਕਰੀ ਦੇ ਨਾਲ ਬੱਚੇ ਦੇ ਨਾਲ ਬੱਕਰੀ ਲਵੋ, ਤਾਂ ਕਿ ਉਸ ਬੱਚੇ ਦੀ ਗਰੋਥ ਵੀ ਅੱਛੀ ਹੋਵੇ, ਉਹਦੀ ਅਫਜ਼ਾਇਸ਼ ਵੀ ਅੱਛੀ ਹੋਵੇ, ਔਰ ਬਦਦੁਆਵਾਂ ਬੇਜ਼ੁਬਾਨ ਦੀ ਬਦਦੁਆ ਤੋਂ ਵੀ ਬਚ ਸਕੋ। ਵੀਡੀਓ ਅੱਛੀ ਲੱਗੀ ਹੋ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕੀਜੀਏਗਾ, ਔਰ ਆਪਣੇ ਕਮੈਂਟ ਮੇਂ ਮੁਝੇ ਜ਼ਰੂਰ ਬਤਾਨਾ ਕਿ ਵੀਡੀਓ ਆਪਕੋ ਕੈਸੀ ਲੱਗੀ, ਕਿਉਂਕਿ ਮੇਰੀ ਵੀਡੀਓ ਹਰ ਦਫਾ ਹਰ ਮੰਡੀ ਮੇਂ ਯਹੀ ਆਵਾਜ਼ ਬੁਲੰਦ ਹੋਤੀ ਹੈ ਕਿ ਅਗਰ ਆਪ ਛੋਟੇ ਬੱਚੋਂ ਕਾ ਬਿਜ਼ਨਸ ਕਰ ਰਹੇ ਹੈ ਤੋ ਖੁਦਾਰਾ ਛੋਟੇ ਬੱਚੋਂ ਕਾ ਬਿਜ਼ਨਸ ਆਪ ਬੰਦ ਕਰ ਦੇ, ਕਿਉਂਕਿ ਅਗਰ ਆਪਨੇ ਬੱਚੋਂ ਕੋ ਪਾਲਣਾ ਹੈ ਜੋ ਮਾਂ ਕੇ ਦੂਧ ਮੇਂ ਅਫਜ਼ਾਇਸ਼ ਇਸ ਬੱਚੇ ਕੀ ਹੋ ਸਕਤੀ ਹੈ, ਵੋ ਇਲੈਕਟ੍ਰੋ ਜੀਵਨ ਮੇਂ ਯਾ ਦੂਸਰੇ ਦੂਧ ਮੇਂ ਨਹੀਂ ਹੋ ਸਕਤੀ। तो इजाजत चाहता हूँ, नई वीडियो में फिर मुलाकात होगी जी, अल्लाह हाफिज़।